एडवोकेट हरीशराय टांडा जी, सत श्रीकाल। सत श्री अकाल मखू जी, हाउ आर यू? फाइन जी, सेहतां कैसियां ने तुहानू तुहाडियां? शुभ सवेरा। तुहानू भी जी। ते मैं ना कुछ जानकारियां लेनियां चाहुंदा सा, साडे दर्शक श्रोते जी चाहुंदे आया सी नो। कि एडवोकेट हरीशराय टांडा जी को जानकारियां मुहैया करवाउन। हाँ जी असल दे विच जिहड़े यूसीसी दा रौला पै रिहा है, यूनिफॉर्म सिविल कोड दा, हाँ जी कोई कह रहा है कि चंगा आ, कोई कह रहा है भी ये बहुत बड़े नुकसान होणगे, कोई कह रहा पंजाबी हो तुहाडी नसल ते धर्म की नसबंदी होण लगी है। बड़ी प्रकार दीआं गल्लां निकल के सामने आईआं ने। असल विच मैं जानना चाहुंदा भी ये यूसीसी है की है। UCCA है जी, यूनिफॉर्म सिविल कोड। हर जी मुल्क दे विच कानून एक है, चाहे वसनीक कोई होवे, किसे जात मजहब क्रीड दा होवे। एंड विकसित देशों च खास तौर ते है, पर जी इहदे उत्थे नुकसान भी नजर आंदे हैं। जिवें लै लो तुसीं, अपने बच्चे अमरीका जांदे हैं, कनाडा जांदे हैं, विआह हो जांदे हैं, कुड़ियां इत्थे बैठी हुंदियां, उत्थों डाइवोर्स होके हो जांदा है। वो साडे कल्चर दे अगेंस्ट है कि तुसी जी मैरिज है नहीं तो डाइवोर्स हो जाए, जी बहुत क्विक डाइवोर्स। लॉ एक है उत्थे दा, पर उहदा कॉन्फ्लिक्ट है। इत्थे हुण रोज लिटिगेशन आ रही हैं, कुड़ियां इत्थे भेज देंदे हैं, उत्थों डाइवोर्स ले लैंदे हैं, रुलदियां फिरदियां। हुण बीजेपी दा एजेंडा है कि यूनिफॉर्म कोड, इहदी सोच माड़ी नहीं है, पर यूनिफॉर्म बनाना मुनासिब नहीं होगा, देश दे हित च नहीं होगा। जी उहदे पिछे वजह है कि हिंदुस्तान जिन्ना ज्यादा इहदे विच डाइवर्सिटी है, पंजाब ही लै लो तुसीं, पंजाब जी च आपां वसनीक पंजाब दे जी, एक कानून किदां बना दोगे तुसीं? बाजीगर बरादरी घर च बैठ के कर लेंदी है, सेंसी बरादरी कचहरी च नहीं आया केस कदे, मैं इतनी देखिया ही नहीं उहनां दा डाइवोर्स केस होवे। अच्छा। गुजरां दे बट्टा सट्टा हुंदा, एक कुड़ी दिंदे एक कुड़ी लैंदे हैं, कईआं च हुंदे बट्टे सट्टे, ओके ओह फिर उहदे च फैमिली डिस्प्यूट नहीं होंदा, जे एक कुड़ी नूं तंग करदे दूजी नूं कढ दिंदे, चल फिर अपनी भी लै जाओ। ओ अच्छा मतलब हर किस्म ने ना, जिहड़ा रिलीजन है, रिलीजन ने भी कानून ही, एक्चुअली रिलीजन ने तां उहनां भी बना लईआं गल्लां। दरअसल सब तो पहला कानून है जिहड़ा बनिया, उह मजहब बनिया। जी मजहब दे विच प्रॉपर्टी किवें डिवाइड होनी है, विआह किवें होने है, बच्चे गोद किवें लैणे है, गोद देणे किवें है, मतलब सब कानून, एक्चुअल जिहड़ा सिविल लॉ है, उह सारा मजहब दे विच है। जी चाहे शरीयत ले लो, चाहे वो हिंदू धर्म ले लो, चाहे क्रिश्चियनिटी ले लो, चाहे पारसी ले लो, मतलब जिदे च भी लोगे तुसीं। ये जी हुण ये चाहते हैं कि असी यूनिफॉर्म कोड बना दिए। मैंने एक गल नहीं समझ आई कि जब असी हिंदू लॉ बनाया 1955 च, हिंदू दिया चार डिफरेंट सोचा सी उस टाइम, एक नहीं सी, एक मजूका सिस्टम है, एक मिताक्षरा सिस्टम है, एक दया भंगा सिस्टम है, तीन होर सिस्टम है। किसी च तां कहिंदे आ जी हार पा दिओ तां विआह हो गया, किसी च कहिंदे आ जी सत पथी लो, सैवन वोज, सत सोहां कट्ठे खाणी है, सत पैर कट्ठे चलने, सत पथी पथ नूं कहिंदे आ। जी फिर किसी च कहिंदे जी अग्नि दे इर्द गिर्द फेरे लेने है, मतलब कि ये उहनूं पर इक करता, पर इक करके कहता कि जिस ढंग नाल तुहाडा विआह हुंदा उस ढंग नाल विआह कर लो। जी ते डाइवोर्स हिंदू धर्म दे विच है ही नहीं सी, ये कहिंदे सी रूहां दा मिलन हुंदा, जी ते फिर वो डाइवोर्स भी होया, डाइवोर्स डाइवोर्स दी प्रतिक्रिया बन गई। इसे तरह असी क्रिश्चियन लॉ बनाया, उहदे च भी डाइवोर्स दी प्रतिक्रिया सेम है, पर हिंदू धर्म दे विच तुसीं एक थॉट दे विच सीगा कि मुंडियां नूं ही मिलनी है प्रॉपर्टी सारी, ज्वाइंट फैमिली है, जी असीं उह तोड़ के कुड़ियां ऐड करतीआं, ठीक है। एंड हाँ कुड़ियां ऐड करके असीं तबाह करता सोसाइटी नूं। हुण किदां तबाह कीता कि तुसीं देखिआ तां है नहीं, हुण साडी फार्मिंग कम्युनिटी है, पंज पंज छे छे एकड़ दा जमीना रह गईआं, जे अद्धी कुड़ी नूं चले जाओ सरीखे नूं बेच के जांदीआं, हाँ टब्बरां दीआं लड़ाइयां करातीआं, ओके हुण कुड़ी ब्याह तों पहलां ट्रांसफर करा लैंदे जमीन चढ़ा के उहदे नाम। मतलब कि जे तुसीं करदे हो, कानून तां शक्तिकरण करना ना औरत दा, तुसीं नो नूं दिओ राइट अपने ओके सहुरे दी प्रॉपर्टी च, पूरा राइट दिओ सहुरे दी प्रॉपर्टी दे विच, बच्चिआं मुताबक जिहड़ी नो नूं घरों कढ़न उहनूं प्रॉपर्टी मिले, ओके घर वाले दी प्रॉपर्टी च अध मिले, इह कानून लै के आओ। मतलब इसे तरह तुसीं जे थोड़ा जनरल मैरिज एक्ट भी है, जिहदे विच दो अलग धर्म दे बंदे करदे हैं, जी ठीक है, फिर उहनां दी डाइवोर्स दी प्रोसीडिंग, उह भी मोर और लैस सिमिलर है, 99% सिमिलर है, ग्राउंड सिमिलर है, तुसीं इक विवाद छेड़े है,
ਐਡਾ ਵੱਡਾ ਵਿਵਾਦ ਛੇੜਿਆ ਤੁਸੀਂ ਮੁਲਕ ਦੇ ਵਿੱਚ, ਲੋਕਾਂ ਦਾ ਮਨ ਭਟਕਾਉਣ ਲਈ, ਦੂਜੇ ਪਾਸੇ ਲਾਉਣ ਲਈ, ਦੱਸਣ ਲਈ ਕਿ ਅਸੀਂ ਬੜੇ ਜੀ ਹਿੰਦੂ ਬੜੇ ਧਾਰਮਿਕ ਬੰਦੇ ਹਾਂ। ਹਾਂ ਹੁਣ ਨਹੀਂ, ਹੁਣ ਇਹਦੇ ਨਵੇਂ ਨਾਲ ਕੀ ਹੋਵੇਗਾ, ਸਾਰਾ ਇੱਕ ਕੀ ਹੋਵੇਗਾ ਜਿਹੜਾ ਬਾਰ ਬਾਰ ਇੱਕ ਰੌਲਾ ਪੈ ਰਿਹਾ ਆ। ਸਾਰੇ ਕਹਿ ਰਹੇ ਵੀ ਇਹਦੇ ਨਾਲ ਵਿਭਿੰਨਤਾ ਜਿਹੜੀ ਹੈ ਖਤਮ ਹੋ ਜਾਏਗੀ। ਵਿਭਿੰਨਤਾ ਖਤਮ ਨਹੀਂ ਹੋਏਗੀ, ਵਿਭਿੰਨਤਾ ਦੇ ਵਿੱਚ ਟਕਰਾਵ ਆਵੇਗਾ। ਹਾਂ ਹੁਣ ਸਾਡੀਆਂ ਕੁਛ ਟ੍ਰਾਈਬਲ ਏਰੀਆ ਇਹੋ ਜਿਹੇ ਹੈ ਜਿੱਥੇ ਕੁੜੀ ਮੁੰਡੇ ਨੂੰ ਵਿਆਹ ਕੇ ਲੈ ਕੇ ਜਾਂਦੀ ਹੈ, ਹਾਂ ਕੁੜੀ ਘੋੜੇ ਚੜ੍ਹ ਕੇ ਆਉਂਦੀ ਹੈ, ਹਾਂ ਉਹ ਘਰ ਵਸਦਾ, ਕੁੜੀ ਦੇ ਨਾਮ ਤੇ ਬੱਚੇ ਜਾਣੇ ਜਾਂਦੇ ਆ, ਉਹਦਾ ਕੀ ਕਰੋਗੇ? ਓਕੇ ਫਿਰ ਤੁਸੀਂ ਅਲਟੀਮੇਟਲੀ ਦੇਖੋ ਯੁੱਗਾਂ ਤੋਂ ਹੈ ਜਿਹੜੀ ਗਏ ਆ, ਅਸੀਂ ਤਾਂ ਇਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਰਹੇ ਨਾ, ਅੱਜ ਤੱਕ ਗਾਲਾਂ ਹੀ ਕੱਢੀ ਗਏ ਆ। ਇਹ ਸਾਇੰਟਿਫਿਕ ਐਂਗਲ ਨਾਲ ਦੇਖੋ ਕਿ ਇਹ ਇਹਨਾਂ ਦੀ ਪ੍ਰਵਿਰਤੀ ਜਮਾਂਦਰੂ ਹੈ, DNA 'ਚ ਹੈ, ਤੁਸੀਂ ਉਹਨੂੰ ਚੇਂਜ ਨਹੀਂ ਕਰ ਸਕਦੇ, ਕੁਦਰਤ ਨੇ ਪੈਦਾ ਕੀਤੇ ਹੈ। ਉਹਨਾਂ ਦੇ ਵਿਆਹ ਤੇ ਵੀ ਅਸੀਂ ਇਤਰਾਜ਼ ਲੈਂਦੇ ਹਾਂ, ਜੇ ਕੁੜੀ ਕੁੜੀ ਨਾਲ ਵਿਆਹ ਕਰਾਵੇ, ਮੁੰਡਾ ਮੁੰਡੇ ਨਾਲ ਕਰਾਵੇ, ਜੀ ਨਹੀਂ ਕਰਾ ਸਕਦਾ, ਕਿਉਂ ਨਹੀਂ ਕਰਾ ਸਕਦਾ? ਉਹਨਾਂ ਨੇ ਜੀਵਨ ਜੀਣਾ, ਇੱਕ ਸਾਥੀ ਲੱਭਣੇ ਆ, ਉਹਨੇ ਬੱਚੇ ਤਾਂ ਪੈਦਾ ਹੋਣੇ ਨਹੀਂ ਉਹਨਾਂ ਦੇ, ਹਾਂ ਤੇ ਉਹਨਾਂ ਨੂੰ ਕਿਉਂ ਨਾ ਰਹਿਣ ਦਿਓ? ਉਹਨਾਂ ਦਾ ਉਹਨਾਂ ਦੀ ਪ੍ਰੋਪਰਟੀਜ਼ ਦਾ ਕਿਵੇਂ ਹੋਵੇ? ਮਤਲਬ ਕਿ ਹੁਣ ਤੁਸੀਂ ਲੇਟੈਸਟ ਹੁਣ ਜਿਹੜੀ ਇਹਨਾਂ ਨੇ ਗੱਲ ਸ਼ੁਰੂ ਕਰ ਲਈ, ਕਹਿੰਦੇ ਜੀ ਨੌਰਥ ਈਸਟ ਨੂੰ ਬਾਹਰ ਕੱਢ ਦਾਂਗੇ ਤੇ ਟ੍ਰਾਈਬਲਸ ਨੂੰ, ਕਿਉਂਕਿ ਟ੍ਰਾਈਬਲਸ 'ਚ ਬੜਾ ਵਿਦਰੋਹ ਆਇਆ, ਉਹ ਖੁਦ ਮੁਖਤਿਆਰੀ ਨਾਲ ਰਹਿੰਦੇ ਆ, ਉਹ ਆਪਣੇ ਕਬੀਲੇ ਆ, ਉਹਨਾਂ ਦੇ ਕਬੀਲਿਆਂ ਦੇ ਕਾਨੂੰਨ ਆ, ਉਹਨਾਂ ਦੇ ਉਸ ਅਨੁਸਾਰ ਚੱਲਦੇ ਆ ਉਹ। ਉਹ ਕਹਿੰਦੇ ਸਾਡੇ ਤੇ ਤੁਸੀਂ ਧੱਕੇ ਨਾਲ ਕਿਵੇਂ ਕਾਨੂੰਨ ਲਾ ਦੋਗੇ ਵਾਲਾ? ਜੀ ਠੀਕ ਹੈ, ਹੁਣ ਬੀਜੇਪੀ ਨੂੰ ਵੋਟਾਂ ਦੀ ਰਾਜਨੀਤੀ ਨਜ਼ਰ ਆਈ ਹੈ, ਫਿਰ ਹੁਣ ਚਰਚਾ ਛਿੜ ਪਈ ਕਿ ਇਹਨਾਂ ਨੂੰ ਟ੍ਰਾਈਬਲਸ ਨੂੰ ਕੱਢ ਦਾਂਗੇ ਬਾਹਰ, ਤੇ ਨਾਲੇ ਨੌਰਥ ਈਸਟ ਨੂੰ ਕੱਢ ਦੋਗੇ, ਕਿਉਂਕਿ ਨੌਰਥ ਈਸਟ ਵੀ ਬੇਸਿਕਲੀ ਟ੍ਰੈਡੀਸ਼ਨਲ ਗਰੁੱਪਸ ਐਂਡ ਟ੍ਰਾਈਬਲਸ ਹੈ। ਇਹ ਇੱਕ ਨਾ ਲਾਅ ਕਮਿਸ਼ਨ ਬੈਠੀ ਸੀਗੀ 21ਵੀਂ ਜੀ ਜਸਟਿਸ ਚੌਹਾਨ ਦੇ ਅੰਡਰ, ਉਹਨਾਂ ਨੇ ਕਿਹਾ ਕਿ ਜਿਹੜੀ ਇਹ UCC ਹੈ ਜੀ, ਨਾ ਇਹਦੀ ਜ਼ਰੂਰਤ ਹੈ ਤੇ ਨਾ ਇਹ ਲਾਣਾ ਚਾਹੀਦਾ ਜੀ। ਉਹਨਾਂ ਨੇ ਕਿਹਾ ਡਿਸਕ੍ਰਿਸ਼ਨਰੀ ਹੋਊਗੀ, ਜਿਹੜੀ ਸਾਡੀ ਰੋਬਸਟ ਡੈਮੋਕ੍ਰੇਸੀ ਹੈ ਉਹਨੂੰ ਢਾਹ ਲੱਗੂਗੀ। ਉਹਨੇ ਇਹ ਵੀ ਕਿਹਾ ਕਿ ਕਈ ਮੁਲਕਾਂ ਇਸ ਪਾਸੇ ਗਏ ਆ ਤੇ ਉਹਨੇ ਰਿਲਾਈਜ਼ ਕੀਤਾ ਕਿ ਇਹ ਪ੍ਰੋਪਰ ਲਾਅ ਨਹੀਂ ਹੈ, ਜੀ ਯੂਨੀਫਾਰਮਿਟੀ ਤੇ ਲਾਅ ਫਾਈਂਡ ਹੋਣਾ ਚਾਹੀਦਾ ਹੈ, ਐਂਡ ਕਲਚਰਲ ਜਿਹੜੀ ਲੋਕਾਂ ਦਾ ਆਪਸ ਦੇ ਵਿੱਚ ਡਾਇਵਰਸਿਟੀ ਹੈ ਉਹਨੂੰ ਮੇਨਟੇਨ ਰੱਖਣਾ ਚਾਹੀਦਾ, ਉਦੋਂ ਲੋਕਾਂ ਨੂੰ ਮਹਿਸੂਸ ਨਾ ਹੋਵੇ ਕਿ ਸਾਨੂੰ ਨਿਗਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਰਿਫਾਰਮ ਜ਼ਰੂਰ ਲਿਆਓ ਕਾਨੂੰਨ 'ਚ, ਔਰਤ ਦਾ ਹੱਕ ਬਰਾਬਰ ਦਾ ਕਰੋ, ਉਹਨੂੰ ਸਿਕਿਓਰ ਕਰੋ, ਉਹਨੂੰ ਸਿਕਿਓਰ ਕਰਕੇ ਉਹਨੂੰ ਪ੍ਰੋਪਰਟੀ 'ਚ ਵੀ ਰਾਈਟ ਦਿਓ, ਉਹਦੀ ਕਿਸੇ ਤਰ੍ਹਾਂ ਇਹ ਨਾ ਹੋਵੇ ਕਿ ਔਰਤ ਨੂੰ ਤੁਸੀਂ ਸੈਕੰਡ ਸਿਟੀਜ਼ਨ ਦਾ ਦਰਜਾ ਦਿੰਦੇ ਹੋ, ਜਿਵੇਂ ਤੇ ਟ੍ਰਿਪਲ ਤਲਾਕ ਹੈ, ਜਿਵੇਂ ਮਾਰ ਕੁੱਟ ਕਰਨੀ ਹੈ, ਜਿਵੇਂ ਤੁਸੀਂ ਹੋਰ ਲਾਜ਼ ਵੀ ਲੈ ਕੇ ਆਇਓ, ਕਿ ਜਿੰਨੇ ਐਗਜ਼ਿਸਟਿੰਗ ਲਾਜ਼ ਹੈ ਜੀ ਹਿੰਦੂਆਂ ਦੇ, ਕ੍ਰਿਸਚਨਾਂ ਦੇ, ਮੁਸਲਮਾਨਾਂ ਦੇ, ਪਾਰਸੀਆਂ ਦੇ, ਤੁਸੀਂ ਉਹਦੇ ਉਸ 'ਚ ਸੋਧ ਲਿਆਓ, ਅੱਡ ਅੱਡ ਲਾਅ ਰਹਿਣ ਦਿਓ। ਹੁਣ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਆਨੰਦ ਕਾਰਜ ਐਕਟ ਬਹੁਤ ਵੱਡੀ ਰਿਫਾਰਮ ਮੂਵਮੈਂਟ ਸੀਗੀ ਜੀ, ਸਿੱਖਾਂ ਨੂੰ ਰਾਈਟ ਮਿਲਿਆ, ਇਟ ਵਾਜ਼ ਅ ਸਿੰਪਲੀਫਾਈਡ ਵੇ, ਉਸ ਅੰਧ ਵਿਸ਼ਵਾਸ ਚੋਂ ਪਰੇ ਵਾਲਾ ਰਿਵਾਜ ਸੀ ਇਹ, ਦੂਜਾ ਜੀ ਤਾਰਾ ਕਦ ਚੜਿਆ ਤਾਂ ਤਦ ਛਿਪਿਆ, ਉਹ ਅੰਧ ਵਿਸ਼ਵਾਸ ਤੋਂ ਪਰੇ ਜਾ ਕੇ ਕਾਨੂੰਨ ਸੀ। ਜੇ ਹੁਣ ਇਹ ਕਹਿੰਦੇ ਆ ਕਿ ਨਹੀਂ ਵਿਆਹ ਉਵੇਂ ਹੀ ਹੋਣਗੇ, ਆਪਣੀ ਧਾਰਨਾ ਜੇ ਉਵੇਂ ਹੀ ਹੋਣਗੇ, ਇੱਕ UCC ਨਾਮ ਦੇਣ ਦੀ ਕੀ ਲੋੜ ਹੈ? ਤੁਸੀਂ ਰਹਿਣ ਦਿਓ ਹਿੰਦੂ ਮੈਰਿਜ ਐਕਟ। ਨਹੀਂ ਨਹੀਂ ਇਹਦੇ ਨਾਲ ਕੀ ਹੈ, ਜੇ ਹੁਣ ਮੰਨ ਲਓ UCC ਆ ਜਾਂਦਾ ਆ ਤੇ ਫਿਰ ਸਾਰਿਆਂ ਦੇ ਵਿਆਹ ਜਿਹੜੇ ਨੇ ਹਿੰਦੂ ਰੀਤੀ ਰਿਵਾਜਾਂ ਨਾਲ ਹੋਣਗੇ ਜਾਂ ਕੀ? ਹਾਂ ਕੀ ਹੋਏਗਾ, ਕੀ ਹੈ ਵਿਆਹ ਤਾਂ ਉਸੇ ਰੀਤੀ ਰਿਵਾਜ ਨਾਲ ਹੋਣਗੇ, ਹਾਂ ਪਰ ਫਿਰ ਹੈ ਕੀ ਹੈ, ਇਹ ਹੈ ਕੀ ਹੈ, ਇਹ ਇਹਦੇ ਹੈ ਨਾਲ ਕੀ ਖਤਰਾ ਕੀ ਪੈਦਾ ਹੋ ਗਿਆ ਸਾਰਿਆਂ ਇਹਦੇ ਨਾਲ? ਇਹਦੇ ਨਾਲ ਇੱਕ ਤਾਂ ਡਾਈਵੋਰਸ ਦੀਆਂ ਪ੍ਰੋਸੀਡਿੰਗਸ ਸੇਮ ਹੋਣਗੀਆਂ, ਦੂਜਾ ਜਿਹੜੀ ਅਡੋਪਸ਼ਨ ਹੋਣੀ ਹੈ ਉਹਦੇ ਤੇ ਵੀ ਸਿਮਿਲਰਟੀ ਆਊਗੀ, ਜਿਵੇਂ ਮੁਸਲਮਾਨ ਕਹਿੰਦੇ ਅਸੀਂ ਤਾਂ ਜਦ ਫਸਟ ਮੈਂਸਿਸ ਆਉਂਦੇ ਆ, ਮਾਹਵਾਰੀ ਆਉਂਦੀ ਹੈ, ਉਹਦੇ ਬਾਅਦ ਵਿਆਹ ਕੀਤਾ ਜਾ ਸਕਦਾ, ਉਹ 13 ਸਾਲ ਦੀ ਕੁੜੀ ਦੇ ਆ ਜਾਂਦੇ ਆ, ਤੇ ਹਿੰਦੂ ਜਿਹੜੇ ਇੰਡੀਅਨ ਲਾਅ ਹੈ ਉਹ ਕਹਿੰਦਾ ਜੀ 18 ਤੋਂ ਛੋਟੇ ਹੋਣੇ ਨਹੀਂ ਚਾਹੀਦੇ ਬੱਚੇ, ਠੀਕ ਹੈ ਨਾ, ਸੋ ਉਹਦੇ ਵਿੱਚ ਯੂਨੀਫਾਰਮਿਟੀ ਆ ਜਾਊਗੀ। ਇਸੇ ਤਰ੍ਹਾਂ ਜਿਹੜੀ ਪ੍ਰੋਪਰਟੀ ਇਨਹੈਰਿਟ ਕਰਨੀ ਹੈ ਉਹਦੇ ਵਿੱਚ ਯੂਨੀਫਾਰਮਿਟੀ ਆ ਜਾਊਗੀ, ਜਿਵੇਂ ਕਿ ਪ੍ਰੋਪਰਟੀ ਅੱਗੇ ਇਨਹੈਰਿਟ ਹੁੰਦੀ ਸੀ ਰਾਜੇ ਮਹਾਰਾਜਿਆਂ ਦੇ, ਟਿੱਕਾ ਸਭ ਨੂੰ ਮਿਲਦੀ ਸੀ ਬੜਿਆਂ ਨੂੰ, ਉਹ ਕਾਨੂੰਨ ਤੋੜਿਆ ਹਿੰਦੂ, ਜਦ ਹਿੰਦੂ ਸਕਸੈਸ਼ਨ ਐਕਟ ਆਇਆ ਫਿਰ ਹਿੰਦੂ ਸਕਸੈਸ਼ਨ ਐਕਟ ਦੇ ਵਿੱਚ ਕੁੜੀਆਂ ਨੂੰ ਬਰਾਬਰੀ ਦਾ ਰਾਈਟ ਦਿੱਤਾ ਗਿਆ, ਵਾਈਫ ਨੂੰ ਰਾਈਟ ਦਿੱਤਾ ਗਿਆ, ਮਤਲਬ ਤੁਸੀਂ ਕਾਨੂੰਨ ਜੇ ਇਸਲਾਮਿਕ ਲਾਅ ਹੀ ਬਣਾ ਦਿਓ, ਇੱਕ ਕੋਡ ਬਣਾ ਦਿਓ, ਉਹਦੇ ਵਿੱਚ ਪ੍ਰੋਪਰਟੀ ਦੀਆਂ ਸਿਮਿਲੈਰਿਟੀਜ਼ ਲੈ ਆਓ ਸਾਰਿਆਂ ਨੂੰ, ਅਡੋਪਸ਼ਨ ਦੀਆਂ ਸਿਮਿਲੈਰਿਟੀ, ਲੋਕਾਂ ਨੂੰ ਮਹਿਸੂਸ ਕਿਉਂ ਹੋਣ ਦਿੰਦੇ ਹੋ ਕਿ ਇੱਥੇ ਤੁਸੀਂ ਉਹਨਾਂ ਦੀ ਜਿਹੜੀ ਆਪਣੀ ਨਿੱਜੀ ਪਹਿਚਾਣ ਹੈ ਉਹਨੂੰ ਤੁਸੀਂ ਨਿਗਲ ਦਿਓ, ਕਿਉਂ ਨਿਕਲਣਾ ਚਾਹੁੰਦੇ ਨਾ? ਇਹਦੇ ਲਿਆਉਣ ਨਾਲ ਨਿੱਜੀ ਪਹਿਚਾਣ ਨੂੰ ਖਤਰਾ ਕੀ ਹੈ? ਮੈਂ ਇਹੀ ਜਾਣਕਾਰੀ ਲੈਣੀ ਚਾਹੁੰਦਾ ਵਾਂ, ਕੀ ਐਸਾ ਹੋਏਗਾ ਜਿਹੜਾ ਬਾਕੀ ਮੇਰਾ ਸਿੱਖੀ ਧਰਮ ਤੋਂ ਅਲੱਗ ਹੋ ਜਾਏਗਾ, ਜਾਂ ਕੀ ਐਸਾ ਹੋਏਗਾ ਕੀ? ਦੇਖੋ ਮੈਂ ਪਾਰਟੀਆਂ ਦੀਆਂ ਲਾਈਨਾਂ ਤੋਂ ਛੱਟ ਕੇ ਤੇ ਕਹਿਣਾ ਚਾਹੁੰਦਾ ਤੁਹਾਨੂੰ, ਹਾਂ ਮੇਰੇ ਅਨੁਸਾਰ ਢਾਹ ਤਾਂ ਨਹੀਂ ਲੱਗੇਗੀ, ਹਾਂ ਪਰ ਜਿਹੜੀ ਆਪਣੀ ਆਈਡੈਂਟੀਟੀ ਹੁੰਦੀ ਹੈ ਨਾ ਅਲੱਗ,
हाँ ਜਿਹੜੀ ਕਲਚਰਲ ਆਇਡੈਂਟੀਟੀ ਹੈ, ਰਿਲੀਜੀਅਸ ਆਇਡੈਂਟੀਟੀ ਹੈ, ਉਹ ਆਇਡੈਂਟੀਟੀ ਮਿਟ ਜਾਊਗੀ, ਮਿਟੇ ਦਿੱਤੀ ਜਾਊਗੀ, ਓਕੇ। ਤੇ ਇੱਕੋ ਹੀ ਕਾਨੂੰਨ ਬਣ ਜਾਊਗਾ, ਯੂਨੀਫਾਈਡ ਇਹ ਸਿਵਲ ਕੋਡ। ਤੇ ਫਿਰ ਹਿੰਦੂ ਕਿਤੇ ਰਾਸ਼ਟਰ ਦੇ ਕਿਤੇ ਏਜੰਡੇ ਤੇ ਫਰਕ ਨਹੀਂ ਹੋਏਗਾ? ਹਿੰਦੂ ਰਾਸ਼ਟਰ ਦੇ ਏਜੰਡੇ ਤੇ ਤਾਂ ਨਹੀਂ ਹੈ, ਪਰ ਬੀਜੇਪੀ ਦਿਖਾਣਾ ਇਹਨੂੰ ਇਸ ਸ਼ਕਲ ਚ ਜਾਂਦੀ ਹੈ। ਹਾਂ ਜਿਵੇਂ 370 ਹਟਾਇਆ, ਇੱਕ ਝੰਡਾ ਇੱਕ ਰਾਜ, ਇਹਨਾਂ ਨੂੰ ਪੁੱਛੇ ਕਿ GST ਦੇ ਅਲੱਗ ਅਲੱਗ ਰੇਟ ਨਹੀਂ ਹੈ, ਇਨਕਮ ਟੈਕਸ ਦੇ ਰੇਟ ਅਲੱਗ ਅਲੱਗ ਨਹੀਂ ਹੈ, ਉੱਥੇ ਉੱਥੇ ਇੱਕ ਕਾਨੂੰਨ ਕਿਵੇਂ ਹੋ ਜਾਊਗਾ? ਕਾਨੂੰਨ ਇੱਕ ਨਹੀਂ ਹੋ ਸਕਦਾ। ਤੁਸੀਂ ਕਾਨੂੰਨ ਦੇ ਵਿੱਚ ਇਹ ਨਹੀਂ ਕੀਤਾ ਬਰਿਆਨੀ ਜ਼ਮੀਨ ਦੀ ਕਿੰਨੀ ਸੀਲਿੰਗ ਹੋਊਗੀ ਤੇ ਜਿਹੜੀ ਦੋ ਫਸਲਾਂ ਵਾਲੀ ਉਹਦੀ ਕਿੰਨੀ ਹੋਊਗੀ। ਕਾਨੂੰਨ ਕਦੇ ਵੀ ਇੱਕ ਨਹੀਂ ਹੋ ਸਕਦਾ, ਕਾਨੂੰਨ ਚ ਸਥਿਰਤਾ ਚਾਹੀਦੀ ਹੈ, ਕਾਨੂੰਨ ਚ ਏਕਤਾ ਚਾਹੀਦੀ ਹੈ, ਪਰ ਕਾਨੂੰਨ ਜਗ੍ਹਾ ਜਗ੍ਹਾ ਲਈ ਜਿੰਨੀ ਕੁ ਉਹਦੀ ਸੰਸ਼ੋਧਨ ਦੀ ਲੋੜ ਹੋਵੇ ਸੰਸ਼ੋਧਨ ਹੋਣਾ ਚਾਹੀਦਾ। ਹੁਣ ਤੁਸੀਂ ਸੋਚਣ ਲੱਗੇ ਗੱਲ ਕਰੋ ਕਿ ਜੇ ਸਿੱਖ ਧਰਮ ਦੇ ਵਿੱਚ ਲੈ ਲਈਏ ਆਪਾਂ, ਠੀਕ ਹੈ ਨਾ ਜੀ, ਸਾਡੇ ਥੋੜੇ ਜਿਹੇ ਵੇ ਆਫ ਥਿੰਕਿੰਗ, ਰੀਤੀ ਟੋਰੀ ਜੀ। ਪ੍ਰੋਹਿਬਿਸ਼ਨ ਐਕਟ ਲੈ ਰੋ ਹਾਂ, ਨਹੀਂ ਤੁਹਾਡੀ ਰੋਕ ਆਵਾਜ਼ ਸਕਦੇ। ਆਵਾਜ਼ ਕੱਟਣ ਲੱਗ ਮੈਂ ਪਈ ਕਿਹਾ ਜੀ। ਹਾਂ ਜੀ ਟੋਰੀ ਪ੍ਰੋਹਿਬਿਸ਼ਨ ਐਕਟ ਲੈ, ਤੁਸੀਂ ਉਹਨੂੰ ਜੁਰਮ ਬਣਾਤਾ, ਤੁਸੀਂ ਰੋਕ ਲਿਆ, ਨਹੀਂ ਰੁਕਿਆ, ਕਿਉਂਕਿ ਤੁਸੀਂ ਸਭਿਅਤਾ ਦੇ ਵਿਚਾਰ ਦੇ ਉਲਟ ਕੋਈ ਫੈਸਲਾ ਕਰੋਗੇ, ਉਹ ਨਹੀਂ ਰੁਕੂਗਾ। ਤੁਸੀਂ ਕੱਲ ਨੂੰ ਲਾ ਦਿਓ ਕਿ ਹਰੇਕ ਨੇ ਬੋਧੀ ਰੱਖਣੀ ਹੈ, ਰੱਖ ਲੂਗਾ ਕੋਈ? ਨਹੀਂ ਰੱਖੂਗਾ। ਜਾਂ ਤੁਸੀਂ ਕਹਿ ਦੋ ਕਟਾ ਦੇਣੀ ਹੈ, ਕਟਾ ਲੂਗਾ? ਨਹੀਂ ਕਟਾਊਗਾ। ਤੁਸੀਂ ਕਾਨੂੰਨ ਕਿਉਂ ਲੋਕਾਂ ਤੇ ਥੋਪਦੇ ਹੋ? ਤੁਸੀਂ ਕਾਨੂੰਨ ਇਸ ਢੰਗ ਨਾਲ ਬਣਾਓ ਕਿ ਤੁਸੀਂ ਡੋਰੀ ਸੀ ਉਹਨੂੰ ਪ੍ਰੋਪਗੇਟ ਕਰ ਦਿਓ। ਜੇ ਮੈਂ ਹੋਵਾਂ ਕਾਨੂੰਨ ਬਣਾਉਣ ਵਾਲਾ, ਦੇਖੋ ਇੱਕ ਇਹ ਹੈ ਕਿ ਕੁੜੀ ਨੂੰ ਵਿਆਹ ਵੇਲਾ ਉਹਦੀ ਸੰਪਤੀ ਅਲੱਗ ਕਰ ਦਿੰਦੇ ਸੀ, ਤੁਸੀਂ ਕਰ ਦਿਓ, ਕਰੋ ਕਾਨੂੰਨ ਕਿ ਡੋਰੀ ਚ ਜੋ ਦੇਣਾ ਹੈ ਉਹਨੂੰ ਲਿਖੋ, ਲਿਖ ਕੇ ਦਿਓ, ਤਾਂ ਕਿ ਝਗੜੇ ਹੀ ਮੁੱਕ ਜਾਣ ਕਿ ਜੀ। ਕਿੰਨੀ ਦਿੱਤੀ ਤੇ ਕਿੰਨੀ ਨਹੀਂ ਦਿੱਤੀ। ਕਿਉਂ ਨਹੀਂ ਇਹਨੂੰ ਐਕਸੈਪਟ ਕਰਦੇ ਕਿ ਇੱਕ ਟ੍ਰੈਡੀਸ਼ਨ ਹੈ? ਸ਼ਗਨ ਦੇਣ ਦੀ ਟ੍ਰੈਡੀਸ਼ਨ ਤੁਸੀਂ ਰੋਕ ਦਿਓਗੇ? ਅਸੀਂ ਸ਼ਗਨ ਦਿੰਦੇ ਹਾਂ, ਇੱਕ ਕਮਿਊਨਿਟੀ ਵਰਕ ਹੈ। ਅੱਗੇ ਤਾਂ ਪੀਣ ਪੈਂਦਾ ਸੀ, ਆਟਾ ਦੇ ਕੇ ਆਉਂਦੇ ਸੀ, ਦੁੱਧ ਦੇ ਕੇ ਆਉਂਦੇ ਸੀ, ਹੁਣ ਆਟਾ ਕੋਲ, ਹੁਣ ਵੀ ਮਰਿਆਂ ਤੇ ਆਟਾ ਦੇ ਆਉਂਦੇ ਹੋ ਜਾ ਕੇ, ਫਿਰ ਬਾਅਦ ਚ ਗਊਸ਼ਾਲਾ ਛੱਡ ਦਿੰਦੇ। ਰਿਵਾਜ ਹਲੇ ਵੀ ਚੱਲੀ ਜਾਂਦਾ ਆਟਾ ਦੇਣ ਦਾ, ਆਪਣੇ ਪੂਰੇ ਮਾਲਵੇ ਦੇ ਵਿੱਚ ਪੂਰਾ ਚੱਲਦਾ ਹੈ। ਜੀ ਸੋ ਇਹ ਤੁਸੀਂ ਕਿਉਂ ਟੋਕਦੇ ਹੋ ਲੋਕਾਂ ਨੂੰ? ਡੋਰੀ ਵੀ ਦੇਣ ਦਿਓ ਲੋਕਾਂ ਨੂੰ, ਦਿੰਦੇ ਦੇ ਲੈਂਦੇ ਹੋ, ਡੋਰੀ ਫੋਰਸਫੁਲੀ ਨਾ ਕੋਈ ਲਵੇ, ਆਪਣੀ ਰਜ਼ਾ ਨਾਲ ਦਿੰਦਾ ਦੇਵੇ। ਤੁਸੀਂ ਤੁਸੀਂ ਐਕਚੁਅਲੀ ਕਾਨੂੰਨ ਕਿਵੇਂ ਬਣਾਉਣਾ ਚਾਹੀਦਾ? ਕਾਨੂੰਨ ਯੂਨੀਵਰਸਿਟੀ ਨੂੰ ਰਿਸਰਚ ਦੇਣੀ ਚਾਹੀਦੀ ਹੈ ਕਿ ਕਿਉਂ ਇਹੋ ਜਿਹੇ ਕਾਨੂੰਨ ਹੈ, ਕਿਉਂ ਪਰੰਪਰਾ ਹੈ ਲੋਕਾਂ ਚ, ਜੀ ਉਹ ਪਰੰਪਰਾ ਕਿਉਂ ਤੋੜਦੇ ਹੋ? ਮੈਂ ਬੜੀ ਸਟਰੋਂਗਲੀ ਕਹਿੰਦਾ ਕਿ ਜ਼ਿਮੀਂਦਾਰਾ ਫੈਮਿਲੀ ਦੀ ਜ਼ਮੀਨ ਕੁੜੀ ਨੂੰ ਨਹੀਂ ਦੇਣੀ ਚਾਹੀਦੀ। ਉਜਾੜਤਾ ਟੱਬਰ ਤੁਸੀਂ ਇਸੇ ਤਰ੍ਹਾਂ ਇੱਕ ਬਾਣੀ ਹੈ, ਉਹਦੀ ਦੁਕਾਨ ਹੈ, ਹੱਟੀ ਹੈ ਇੱਕ, ਤੁਸੀਂ ਉਹਦੇ ਬਾਅਦ ਅੱਧੀ ਹੱਟੀ ਮੁੰਡੇ ਨੂੰ ਤਾਂ ਅੱਧੀ ਕੁੜੀ ਨੂੰ ਨਹੀਂ ਦੇਣੀ ਚਾਹੀਦੀ। ਤੁਸੀਂ ਕੋਈ ਤੁਸੀਂ ਐਸਾ ਕਾਨੂੰਨ ਬਣਾਓ ਜਿਹੜਾ ਸਮਾਜ ਦੇ ਵਿੱਚ ਦਰਾੜ ਵੀ ਨਾ ਪਵੇ, ਸਮਾਜ ਨੂੰ ਇਹ ਵੀ ਨਾ ਹੋਵੇ ਕਿ ਸਾਨੂੰ ਨਿਗਲਣ ਦੀ ਕੋਸ਼ਿਸ਼ ਕਰਦੀ। ਜਿਵੇਂ ਤੁਸੀਂ ਕਿੱਡਾ ਵੱਡਾ ਖਦਸ਼ਾ ਰੇਜ਼ ਕੀਤਾ ਕਿ ਹਿੰਦੂ ਰਾਸ਼ਟਰ ਵੱਲ ਤਾਂ ਨਹੀਂ ਹੈ, ਹਿੰਦੂ ਰਾਸ਼ਟਰ ਹਿੰਦੁਸਤਾਨ ਹੈ ਹੀ ਨਹੀਂ ਜੀ। ਅਸੀਂ ਜਿਹੜਾ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਉਹ ਗਲਤ ਕਰਦਾ, ਕਰਨੀ ਨਹੀਂ ਚਾਹੀਦੀ ਹਿੰਦੂ ਰਾਸ਼ਟਰ ਦੀ ਗੱਲ। ਅਸੀਂ ਜੇ ਅਸੀਂ ਹਿੰਦੂ ਰਾਸ਼ਟਰ ਹੁੰਦੇ ਅੱਜ ਅਸੀਂ ਪਾਕਿਸਤਾਨ ਵਾਲਾ ਹਾਲ ਹੁੰਦਾ ਸਾਡਾ, ਤੁਹਾਡੇ ਸਾਹਮਣੇ ਪਾਕਿਸਤਾਨ ਫੇਲ ਨਹੀਂ ਹੋਇਆ, ਮੁਸਲਿਮ ਕੰਟਰੀ, ਟੂ ਨੇਸ਼ਨ ਥਿਊਰੀ ਫੇਲ ਨਹੀਂ ਹੋਈ। ਤੁਸੀਂ ਜਾ ਕੇ ਮੁਸਲਿਮ ਡੋਮੀਨੇਟਡ ਕੰਟਰੀਜ਼ ਦੇਖੋ, ਤੁਸੀਂ ਮਲੇਸ਼ੀਆ ਦੇਖੋ, ਉੱਥੇ ਹੈ। ਤੁਸੀਂ ਜਿੰਨੀ ਮਰਜ਼ੀ ਕੰਟਰੀ ਚਲੇ ਜਾਓ, ਜਿਸ ਕੰਟਰੀ ਡੋਗਮੈਟਿਕ ਆਈਡੀਆਜ਼ ਲੈ ਕੇ ਆਊਗੀ, ਮਜ਼ਹਬ ਨਾਲ ਜੋੜ ਕੇ ਲੈ ਕੇ ਆਊਗੀ, ਉਜੜੂਗੀ। ਤੁਸੀਂ ਕੀ ਇਹਨੂੰ ਖਾਲਸਾ ਰਾਜ ਕਿਵੇਂ ਕਹਿੰਦੇ ਹੋ? ਮਹਾਰਾਜਾ ਰਣਜੀਤ ਸਿੰਘ ਦੇ ਨੂੰ ਰਾਜ ਨੂੰ ਨਹੀਂ ਖਾਲਸਾ ਰਾਜ, ਖਾਲਸਿਆਂ ਦਾ ਸਥਾਪਿਤ ਰਾਜ ਸੀ, ਪਰ ਉਹ ਰਾਜ ਤਾਂ ਸਭ ਦਾ ਸੀ, ਉਹਦੇ ਚ ਮੁਸਲਮਾਨ ਨੂੰ ਫੁੱਲ ਆਜ਼ਾਦੀ ਸੀ, ਹਿੰਦੂ ਨੂੰ ਫੁੱਲ ਆਜ਼ਾਦੀ ਸੀ। ਉਹ ਅੱਜ ਪਾਕਿਸਤਾਨ ਚ ਕਹਿੰਦੇ ਆ ਕਿ ਸਾਨੂੰ ਇਸਲਾਮਿਕ ਲਾਅ ਚ ਇੰਨੀ ਆਜ਼ਾਦੀ ਨਹੀਂ ਜਿੰਨੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸੀ। ਜੀ ਮਤਲਬ ਇਸ ਕਿਸਮ ਦਾ ਰਾਜ ਚਾਹੀਦਾ ਜਿਹਦੇ ਚ ਕਿਸੇ ਨੂੰ ਵਿਤਕਰਾ ਹੁੰਦਾ ਨਜ਼ਰ ਹੀ ਨਾ ਆਵੇ। ਸੋ UCC ਲੋਕਾਂ ਦੇ ਮਨ ਦੇ ਵਿੱਚ ਭੈ ਪੈਦਾ ਕਰ ਰਿਹਾ, ਇਹਨੂੰ ਨਹੀਂ ਲਿਆਉਣਾ ਚਾਹੀਦਾ ਜੀ। ਪਰ ਇੱਕ ਜਾਣਕਾਰੀ ਦਿਓ, ਜੇ ਸਭ ਤੋਂ ਵੱਡੀ ਇੱਕ ਮੈਂ ਗੱਲ ਪੁੱਛਾਂ ਵੀ ਇਹਦਾ ਸਭ ਤੋਂ ਵੱਡਾ ਨੁਕਸਾਨ ਸਿੱਖ ਨੂੰ ਕੀ ਹੋਵੇਗਾ ਤੇ ਮੁਸਲਮਾਨ ਨੂੰ ਵੱਡਾ ਨੁਕਸਾਨ ਕੀ ਹੋਵੇਗਾ UCC ਦੇ ਆਉਣ ਦੇ ਨਾਲ? ਉਹਨਾਂ ਨੂੰ ਇੰਡੀਵਿਜੁਅਲ ਆਇਡੈਂਟੀ ਫਿੱਕੀ ਪੈਂਦੀ ਨਜ਼ਰ ਆਊਗੀ, ਉਹਨਾਂ ਦੀ ਜਿਹੜੀ ਸੈਲਫ ਰਿਸਪੈਕਟ ਹੈ, ਸੈਲਫ ਸਟੀਮ ਹੈ, ਉਹਨੂੰ ਢਾਲ ਲੱਗੂਗੀ। ਕਿਉਂ ਕਿਉਂ ਦੇਣਾ ਚਾਹੁੰਦੇ ਹੋ ਤੁਸੀਂ ਇਹ? ਤੁਸੀਂ ਸਿੱਖ ਰਾਸ਼ਟਰ ਜੋੜਨਾ, ਜੋੜੋ ਤੁਸੀਂ, ਤੁਸੀਂ 10 ਕਿਸਮ ਦੇ ਫੁੱਲਾਂ ਨੂੰ, ਨਹੀਂ ਇੱਕੋ ਰੰਗ ਦਾ ਫੁੱਲ ਹੋਊਗਾ, ਕਿੱਦਾਂ ਹੋ ਜਾਊਗਾ? ਗੁਲਦਸਤਾ ਤਾਂ ਅਲੱਗ ਅਲੱਗ ਫੁੱਲਾਂ ਦਾ ਹੀ ਸਜੂਗਾ। ਤੁਸੀਂ ਹੁਣ ਕੱਲ ਨੂੰ ਕਹਿ ਦਿਓ ਏਕ ਫੁੱਲ ਏਕ ਰੰਗ ਹੋ ਜਾਊਗਾ? ਨਹੀਂ ਹੋਊਗਾ। ਇਹ ਕਹੋ ਅਨੇਕ ਰੰਗ ਅਨੇਕ ਫੁੱਲ ਏਕ ਗੁਲਦਸਤਾ, ਇਹ ਹੋਊਗਾ। ਹਾਂ ਸੋ ਇਸ ਢੰਗ ਇਹ ਜਿਹੜੀ ਜਿਸ ਕਿਸਮ ਦੀ ਮਾਹੌਲ ਬਣਾਉਂਦੇ, ਪਤਾ ਕੀ ਹੈ ਇਹਨਾਂ ਦਾ ਮਾਹੌਲ, ਕਿ ਇਸ ਕਿਸਮ ਦਾ ਨਰੇਟਿਵ ਬਣਾਓ ਕਿ ਪੋਲਰਾਈਜੇਸ਼ਨ ਹੋ ਜਾਵੇ, ਤਾਂ ਕਿ ਹਿੰਦੂ ਇਕੱਠਾ ਹੋ ਕੇ ਇਹਨਾਂ ਨੂੰ ਵੋਟ ਪਾ ਦੇਵੇ। ਇਹ ਵੋਟ ਦੀ ਰਾਜਨੀਤੀ ਕਰਾ ਰਹੀ ਹੈ, ਇਹ ਦੇਸ਼ ਦੇ ਸੇਵਾ ਹਿੱਤ ਨਹੀਂ ਹੈ, ਇਹਦਾ ਮੰਤਵ ਹੋਰ ਹੈ ਜੀ।
ਟਾਂਡਾ ਸਾਹਿਬ ਬਿਲਕੁਲ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਜਾਣਕਾਰੀ ਮੁਹੱਈਆ ਕਰਵਾਈ ਹੈ। ਪਰ ਮਨ ਦੇ ਵਿੱਚ ਇੱਕ ਸਵਾਲ ਫਿਰ ਦੁਬਾਰਾ ਦੁਬਾਰਾ ਆ ਰਿਹਾ, ਮੈਂ ਚਾਹੁੰਦਾ ਕਿ ਦੁਬਾਰਾ ਫਿਰ ਮੈਂ ਕਲੀਅਰ ਕਰ ਲਵਾਂ। ਜਿਹੜੀ ਇਹ ਗੱਲ ਚੱਲੀ ਹੈ, ਮੈਂ ਪੁੱਛਣਾ ਚਾਹੁੰਦਾ ਵੀ ਇਹਦਾ ਵੱਡਾ ਨੁਕਸਾਨ ਜਿਹੜਾ ਮੈਨੂੰ ਅਜੇ ਤੱਕ ਸਮਝ ਨਹੀਂ ਲੱਗੇ ਵੀ ਉਹ ਕੀ ਹੋਵੇਗਾ, ਆਈਡੈਂਟੀਟੀ ਫਿਰ ਕੀ ਆਉਂਦੀ ਨਜ਼ਰ ਆਉਂਦੀ ਹੈ? ਹੁਣ ਹੁਣ ਸਮਝਾਉਂਦਾ। ਹਾਂਜੀ, ਮੰਨ ਲਓ ਮੈਂ ਆਪਦੇ ਮੈਂ ਪੁੱਛਣਾ ਚਾਹੁੰਦਾ ਐਜ਼ ਏ ਸਿੱਖ, ਇਸ ਕਾਨੂੰਨ ਦੇ ਆਉਣ ਨਾਲ ਮੇਰਾ ਫਾਇਦਾ ਕੀ ਹੈ ਤੇ ਮੇਰਾ ਨੁਕਸਾਨ ਕੀ ਹੈ? ਲਓ ਲਓ, ਆਰਟੀਕਲ 35 ਹੈ ਸਾਡਾ, ਜਿਹਦੇ ਵਿੱਚ ਰਾਈਟਸ ਹੈ ਲੋਕਾਂ ਦੇ ਤਹਿਤ ਕੀਤੇ ਹੋਏ ਫੰਡਾਮੈਂਟਲ ਰਾਈਟਸ ਜੀ। ਉਹਦੇ ਵਿੱਚ UCC ਸੀਗਾ ਜਦ ਡਰਾਫਟ ਹੋਇਆ, ਫਿਰ ਇਹਦੀ 23/11/48 ਨੂੰ ਬਹੁਤ ਲੰਬੀ ਬਹਿਸ ਚੱਲੀ ਕੰਸਟੀਟਿਊਐਂਟ ਅਸੈਂਬਲੀ ਦੀ, ਜਿਹਦੇ ਵਿੱਚ ਇੱਕ ਪਾਸੇ ਅੰਬੇਦਕਰ ਸੀ, ਮੁਨਸ਼ੀ ਜੀ ਸੀ, ਕ੍ਰਿਸ਼ਨਾ ਅਈਅਰ ਸੀ, ਕ੍ਰਿਸ਼ਨਾ ਸਵਾਮੀ ਸੀ, ਅਈਅਰ ਸੀ, ਫਿਰ ਮੁਸਲਿਮ ਲੀਡਰ ਹੋਏ, ਮੁਹੰਮਦ ਇਸਮਾਇਲ ਹੋਇਆ, ਨਸੀਰੁਦੀਨ ਅਹਿਮਦ ਹੋਇਆ, ਮਹਿਬੂਬੁਲ ਬੇਗ ਹੋਇਆ, ਬਹਾਦੁਰ ਹੁਸੈਨ ਹੋਇਆ, ਇਮਾਮ ਹੋਇਆ, ਇਹ ਬਹਿਸ ਚੱਲੀ ਜੀ। ਉਸ ਸਮੇਂ ਵੀ ਇਹ ਹੋਇਆ ਅੰਬੇਦਕਰ ਸਾਹਿਬ ਦੇ ਹੱਕ ਚ ਸੀ ਕਿ ਯੂਨੀਫਾਰਮ ਸਿਵਲ ਕੋਡ ਹੋਣਾ ਚਾਹੀਦਾ। ਅੱਛਾ, ਅੰਬੇਦਕਰ ਸਾਹਿਬ ਹੱਕ ਚ ਸੀ, ਪੂਰੇ ਪੂਰੇ ਹੱਕ ਚ ਸੀ, ਪੂਰੇ ਨਹਿਰੂ ਹੱਕ ਚ ਸੀ, ਇੱਥੋਂ ਤੱਕ ਕਿ ਮੁਸਲਿਮ ਕਮਿਊਨਿਟੀ ਵੀ ਡਿਵਾਈਡਡ ਸੀ, ਅੱਧੇ ਕਹਿੰਦੇ ਸੀ ਹੋਣਾ ਚਾਹੀਦਾ, ਅੱਧੇ ਕਹਿੰਦੇ ਸੀ ਨਹੀਂ ਹੋਣਾ ਚਾਹੀਦਾ। ਐਂਡ ਉਹਦੇ ਸਭ ਤੋਂ ਲੰਬੀ ਡਿਬੇਟ ਜੇ ਚੱਲੀ ਹੈ ਤਾਂ ਇਸੇ ਤੇ ਚੱਲੀ ਹੈ, ਇੰਨੀ ਲੰਬੀ ਡਿਬੇਟ ਕਿਸੇ ਚੀਜ਼ ਤੇ ਨਹੀਂ ਚੱਲੀ। ਜਦ ਇਹ ਡਿਬੇਟ ਚੱਲੀ ਤੇ ਅਲਟੀਮੇਟਲੀ ਅੰਬੇਦਕਰ ਉਹਨਾਂ ਨੂੰ ਗੋਡੇ ਟੇਕਣੇ ਪਏ, ਉਹਨਾਂ ਨੂੰ ਦੂਜਿਆਂ ਦੀ ਗੱਲ ਮੰਨਣੀ ਪਈ, ਜਾਂ ਮੰਨਣੀ ਪਈ ਤਾਂ ਫਿਰ ਇਹਨੂੰ ਕੱਢ ਕੇ ਡਾਇਰੈਕਟਿਵ ਪ੍ਰਿੰਸੀਪਲ ਚ ਲੈ ਕੇ ਆਇਆ ਕਿ ਸਟੇਟ ਵਿਲ ਇੰਡੋਵਰ, ਕੋਸ਼ਿਸ਼ ਕਰੂਗੀ ਸਟਿਲ ਹਰ ਪ੍ਰਸਿੱਧ ਕਿ ਕਦੇ ਨਾ ਕਦੇ ਯੂਨੀਫਾਰਮ ਸਿਵਲ ਕੋਡ ਆ ਜਾਵੇ, ਇਹ ਫਿਰ ਡਾਇਰੈਕਟਿਵ ਪ੍ਰਿੰਸੀਪਲ ਚ ਪਾਇਆ। ਉਸ ਸਮੇਂ ਵੀ ਇਸ ਡਿਬੇਟ ਚ ਇਹ ਨਿਕਲਿਆ ਕਿ ਲੋਕਾਂ ਦੀ ਆਈਡੈਂਟੀਟੀ ਨੂੰ ਤੁਸੀਂ ਪੋਚਾ ਕਿਉਂ ਲਾਉਂਦੇ ਹੋ, ਰਹਿੰਦੇ ਹੋ, ਤੁਸੀਂ ਸੁਧਾਰ ਲਿਆਉਣਾ, ਏਕਤਾ ਲਿਆਉਣੀ ਹੈ, ਮਾਨਵ ਏਕਤਾ ਕਰਨੀ ਹੈ, ਤੁਸੀਂ ਔਰਤ ਤੇ ਆਦਮੀ ਦੇ ਹੱਕ ਬਰਾਬਰ ਤੋਲਣੇ ਹੈ, ਤਰਾਜੂ ਬਰਾਬਰ ਰੱਖਣਾ, ਬਰਾਬਰ ਰੱਖੋ। ਪਰ ਇਹ ਸੀ ਕਿ ਚਲੋ ਫਿਊਚਰ ਚ ਕਦੇ ਹੋ ਸਕਦਾ, ਤੁਸੀਂ ਫਿਲਹਾਲ ਲਾ ਸੇਮ ਕਰਦੇ ਹੋ, ਸਿਮੀਲਰ ਕਰਦੇ ਹੋ, ਅਲੱਗ ਅਲੱਗ ਰਹਿੰਦੇ ਹੋ, ਫਿਰ 10-15 ਸਾਲ ਬਾਅਦ ਲੋਕਾਂ ਨੂੰ ਸਮਝ ਆ ਜੂ, ਫਿਰ ਇੱਕ ਬਣਾਉਣਾ ਉਹ ਬਣਾ ਲਈਓ। ਅੱਜ ਨਹੀਂ ਬਣਾ ਸਕਦੇ ਤੁਸੀਂ, ਟ੍ਰਾਈਬਲਸ ਲਈ ਇੱਕ ਨਹੀਂ ਬਣਾ ਸਕਦੇ, ਤੁਹਾਨੂੰ ਅਲੱਗ ਰੱਖਣਾ ਪੈਣਾ ਜੀ, ਤੁਹਾਨੂੰ ਇਹ ਨੌਰਥ ਈਸਟ ਸਟੇਟ ਲਈ ਅਲੱਗ ਰੱਖਣਾ ਪੈਣਾ। ਤੁਸੀਂ ਅਸਾਮ ਇੱਕੋ ਹੀ ਮੁਲਕ ਦੇ ਵਿੱਚ ਹਿੰਦੂ ਧਰਮ ਹੈ ਜਿਹਦੇ ਵਿੱਚ ਅੱਜ ਵੀ ਸਵੰਬਰ ਪ੍ਰਥਾ ਹੈ, ਅੱਜ ਵੀ ਕੁੜੀ ਦੀ ਮਰਜ਼ੀ ਦੇ ਉਲਟ ਵਿਆਹ ਨਹੀਂ ਕੀਤਾ ਜਾਂਦਾ, ਅੱਜ ਵੀ ਕੁੜੀ ਨੂੰ ਖੁਦ ਮੁਖਤਿਆਰੀ ਦਿੱਤੀ ਜਾਂਦੀ ਹੈ। ਬਾਕੀ ਥਾਂ ਤੇ ਖਤਮ ਕਰਤਾ, ਖਤਮ ਤਾਂ ਕੀਤਾ, ਮੁਗਲ ਆ ਗਏ ਸੀ, ਲੁੱਟਣ ਲੱਗ ਗਏ ਸੀ, ਕੁੜੀਆਂ ਚੱਕਣ ਲੱਗ ਗਏ ਸੀ, ਅਸਾਮ ਬਚਿਆ ਰਹਿ ਗਿਆ, ਅਸਾਮ ਤੇ ਮੁਗਲਾਂ ਦਾ ਹਮਲਾ ਨਹੀਂ ਹੋਇਆ, ਅਸਾਮ ਇੱਕ ਕੋਨੇ ਚ ਰਹਿ ਗਿਆ, ਈਸਟਰਨ ਸਟੇਟਸ ਵੀ ਬਚੀਆਂ ਰਹਿ ਗਈਆਂ, ਪਰ ਈਸਟਰਨ ਸਟੇਟ ਤੇ ਗੋਰਿਆਂ ਨੇ ਕਰਤਾ, ਕ੍ਰਿਸਚਨਾਂ ਨੇ ਅਟੈਕ ਕਰ ਲਿਆ, ਉਹ ਅੱਜ ਵੀ ਉਹਨਾਂ ਨੂੰ ਹੈ ਕ੍ਰਿਸਚਨ, ਪਰ ਉਹਨਾਂ ਦੇ ਫੋਕਲੋਰਸ ਦੇ ਵਿੱਚ ਉਹੀ ਹੈ ਕ੍ਰਿਸ਼ਨ ਰਾਧਾ, ਫੋਕਲੋਰਸ ਚ ਉਹੀ ਹੈ। ਸੋ ਇਹ ਜਦ ਹਮਲੇ ਹੁੰਦੇ ਆ ਨਾ ਆਈਡੈਂਟੀ ਤੇ, ਜਦ ਤੁਹਾਡੀ ਸਿਵਿਲਾਈਜੇਸ਼ਨ ਤੇ ਹਮਲੇ ਹੁੰਦੇ ਆ, ਉਹ ਭੈੜੇ ਲੱਗਦੇ ਆ, ਲੋਕਾਂ ਨੂੰ ਆਪ ਪਲਖਣ ਦੋ, ਇਹ ਮਹਿਸੂਸ ਹੁੰਦਾ, ਮੈਨੂੰ ਮਹਿਸੂਸ ਹੁੰਦਾ ਕਿ ਸਾਡਾ ਗਲਾ ਘੁੱਟਣਾ। ਜ਼ਰੂਰ ਕਹਿਣਾ ਚਾਹੁੰਦੇ ਹੋ ਕਿ ਸਿੱਖ ਧਰਮ ਵੀ ਇਹਦੇ ਵਿੱਚ ਆ ਗਿਆ, ਸਾਰੇ ਇਹਦੇ ਵਿੱਚ ਆ ਗਏ, ਤੁਸੀਂ ਉਹਨੂੰ ਅਲੱਗ ਰਹਿ ਲੈਂਦੇ ਹੋ, ਇੱਕ ਸਿੱਖ ਲਾਅ ਬਣਾ ਦਿਓ, ਫੈਮਿਲੀ ਲਾਅ, ਵਟ ਇਜ਼ ਦੀ ਪ੍ਰੋਬਲਮ, ਉਹਨੂੰ ਹਿੰਦੂ ਲਾਅ ਦੇ ਪੈਰਲ ਰੱਖ ਲਓ ਤਾਂ ਕੀ ਹੈ। ਉਹਨਾਂ ਨੂੰ ਇੱਕ ਫਖਰ ਤਾਂ ਹੋਵੇ ਤਾਂ ਅਸੀਂ ਸਿੱਖ ਲਾਅ ਦੇ ਅੰਡਰ ਸਾਡੀ ਮੈਰਿਜ ਹੋ ਰਹੀ ਹੈ, ਸਿੱਖ ਲਾਅ ਦੇ ਅੰਡਰ ਸਾਨੂੰ ਰਾਈਟਸ ਮਿਲ ਰਹੇ ਹੈ, ਰਾਈਟਸ ਉਹੀ ਮਿਲਣੇ ਹੈ। ਐਂਡ ਤੁਸੀਂ ਇਹਦੇ ਵਿੱਚ ਫਿਰ ਕੀ ਕਰੋਗੇ, ਤੁਸੀਂ ਥੋੜੀ ਥੋੜੀ ਵਿਭਿੰਨਤਾ ਵੀ ਲੈ ਆਓਗੇ, ਜਿੱਥੇ ਕਲਚਰਲ ਹੈ, ਜਿਹੜੀਆਂ ਟ੍ਰੈਡੀਸ਼ਨਲਸ ਹੈ ਉਹਨੂੰ ਫਾਈਨ ਟਿਊਨਿੰਗ ਕਰ ਲਓਗੇ, ਮਾੜਾ ਮੋਟਾ ਐਡਜਸਟ ਕਰ ਲਓਗੇ, ਜਿੱਥੇ ਲਿਬਰਲ ਸੁਸਾਇਟੀਜ਼ ਹੈ ਉੱਥੇ ਤੁਸੀਂ ਡਾਇਵੋਰਸ ਈਜ਼ੀਅਰ ਕਰ ਦਿਓ, ਜਿੱਥੇ ਕੰਜ਼ਰਵੇਟਿਵ ਸੁਸਾਇਟੀਜ਼ ਹੈ ਉੱਥੇ ਡਾਇਵੋਰਸ ਨੂੰ ਥੋੜ੍ਹਾ ਜਿਹਾ ਘਟਾ ਲਓ। ਅੱਜ ਹੁਣ ਜਿਹੜੇ ਸ਼ਹਿਰੀਕਰਨ ਹੋਣ ਦੇ ਨਾਲ ਤੁਸੀਂ 20-20 ਸਾਲ ਕੇਸ ਦੇ ਫੈਸਲੇ ਨਹੀਂ ਹੁੰਦੇ ਡਾਇਵੋਰਸ ਦੇ ਜੀ, ਬੱਚੇ ਉਮਰਾਂ ਰੁਲ ਜਾਂਦੀਆਂ ਬੱਚਿਆਂ ਦੀਆਂ, ਦੇਖੋ ਉਹ ਵੀ ਮਾੜਾ ਹੈ, ਤੁਹਾਨੂੰ ਲਿਬਰਲ ਵੀ ਕਰਨਾ ਪਊਗਾ ਡਾਇਵੋਰਸ, ਪਰ ਇਹਦੇ ਲਈ ਬਹੁਤ ਸੋਚ ਸਮਝ ਕੇ ਕਰੋ, ਕਿਸੇ ਨੂੰ ਮਹਿਸੂਸ ਨਾ ਹੋਵੇ ਕਿ ਤੁਸੀਂ ਨਿਗਲ ਰਹੇ ਹੋ ਸਾਡੀ ਆਈਡੈਂਟੀ, ਸਾਡੀ ਪਹਿਚਾਣ ਨਾ ਨਾ ਨਿਕਲੋ। ਤੁਸੀਂ ਕਹੋ ਜੀ ਡਿਕਸ਼ਨਰੀ ਚ ਕੱਢ ਦਾਂਗੇ, ਇੱਥੇ ਇਹੀ ਹੋਊਗਾ ਇੰਡੀਅਨ, ਇੱਥੇ ਵਰਡ ਸਿੱਖ ਮੁਸਲਮਾਨ ਹਿੰਦੂ ਨਹੀਂ ਹੋਊਗਾ, ਕਿਉਂ ਨਹੀਂ ਹੋਊਗਾ ਜੀ? ਇਹਨੂੰ ਕਹੋ ਮੁਸਲਿਮ ਨੂੰ, ਤੁਸੀਂ ਮੁਸਲਿਮ ਕਹਿੰਦੇ ਇਹ ਵੀ ਹਿੰਦੂ ਹੈ, ਹਿੰਦੂ ਨਹੀਂ ਹੈ, ਤੁਸੀਂ ਉਹਨਾਂ ਨੂੰ ਕਹੋ ਇੰਡੀਅਨ ਮੁਸਲਿਮ, ਯੈਸ ਬੜੀ ਖੁਸ਼ੀ ਦੀ ਗੱਲ ਹੈ, ਇੰਡੀਅਨ ਸਿੱਖਸ ਬੜੀ ਖੁਸ਼ੀ ਦੀ ਗੱਲ ਹੈ, ਇੰਡੀਅਨ ਹਿੰਦੂਜ਼ ਬੜੀ ਖੁਸ਼ੀ ਦੀ ਗੱਲ ਹੈ, ਹੁਣ ਜਿਹੜਾ ਹਿੰਦੂ ਨੇਪਾਲ ਦਾ ਇੰਡੀਅਨ ਹਿੰਦੂ ਥੋੜਾ ਨੇਪਾਲੀ ਹਿੰਦੂ ਹੈ ਜੀ। ਸੋ ਇਹ ਆਈਡੈਂਟੀ ਕਿਸੇ ਦੀ ਮਾਰੋ ਨਾ ਜੀ। ਬਿਲਕੁਲ ਜੀ, ਦਿਲ ਦੀਆਂ ਗਹਿਰਾਈਆਂ ਤੋਂ ਐਡਵੋਕੇਟ ਟਾਂਡਾ ਸਾਹਿਬ ਤੁਹਾਡਾ ਧੰਨਵਾਦੀ ਹਾਂ, ਕਿਉਂਕਿ UCC ਦੇ ਬਾਰੇ ਕਾਫੀ ਵੱਡਾ ਇੱਕ ਭੁਲੇਖਾ ਜਿਹਾ ਪੈ ਰਿਹਾ ਸੀ, ਲੋਕ ਵਾਰ ਵਾਰ ਕਹਿ ਰਹੇ ਸੀ ਵੀ ਸਾਡੀ ਪਛਾਣ 'ਤੇ ਹਮਲਾ ਆ, ਕੋਈ ਕਹਿ ਰਿਹਾ ਵੀ ਸਿੱਖਾਂ ਦੀ ਨਸਬੰਦੀ ਹੋ ਰਹੀ ਹੈ, ਕੋਈ ਕਹਿ ਰਿਹਾ ਸੀ ਮੁਸਲਮਾਨਾਂ ਦੀ ਨਸਬੰਦੀ ਹੋ ਰਹੀ। ਮੈਂ ਜਾਣਨਾ ਚਾਹੁੰਦਾ ਸਾਂ ਵੀ ਇਹ ਸਾਰਿਆਂ ਦੀ ਨਸਬੰਦੀ ਹੋ ਰਹੀ ਹੈ ਅਤੇ ਕਿਹਦੀ ਨਹੀਂ ਨਸਬੰਦੀ ਹੋ ਰਹੀ, ਇਹਦਾ ਹਿੰਦੂ ਨੂੰ ਫਾਇਦਾ ਕੀ ਹੈ? ਹਿੰਦੂ ਨੂੰ ਕੋਈ ਫਾਇਦਾ ਨਹੀਂ ਹੈ, ਦੇਖੋ ਜੀ ਹਿੰਦੂ ਨੂੰ ਤਾਂ ਸਭ ਕੁਛ ਕਿਉਂ ਹੋਇਆ ਪਿਆ,
ਖੁਸ਼ ਨਹੀਂ ਹੋਇਆ, ਪਾਗਲ ਬਣਾਇਆ ਹੋਇਆ, ਨੈਰੇਟਿਵ ਬਣਾਇਆ ਹੋਇਆ। ਕੱਲਾ ਹਿੰਦੂ ਹੈ ਜਿਹਨੂੰ 1955 ਚ ਨਹਿਰੂ ਸਾਹਿਬ ਨੇ ਵੱਢਿਆ ਹਿੰਦੂ ਮੈਰਿਜ ਐਕਟ ਬਣਾ ਕੇ। ਜੀ ਫਿਰ ਸਕਸੈਸਿਵ ਗਵਰਨਮੈਂਟਸ ਨੇ ਹਿੰਦੂ ਦੇ ਧਾਮਾਂ ਤੇ ਕਬਜ਼ੇ ਕੀਤੇ। ਵੈਸ਼ਨੋ ਦੇਵੀ ਕੌਣ ਚਲਾਉਂਦੀ ਹੈ? ਸਰਕਾਰ ਚਲਾਉਂਦੀ ਹੈ। ਤਿਰੂਪਤੀ ਕੌਣ ਚਲਾਉਂਦਾ? ਸਰਕਾਰ ਚਲਾਉਂਦੀ ਹੈ, IAS ਅਫਸਰ ਬੈਠਦਾ ਹੈ। ਹਾਂ, ਤੁਸੀਂ ਵਕਫ ਬੋਰਡ ਕੌਣ ਚਲਾਉਂਦਾ? ਸਰਕਾਰ ਚਲਾਉਂਦੀ ਹੈ, ਸਰਕਾਰ ਉਹਦੇ 'ਚ ਅਪੁਆਇੰਟ ਕਰਦੀ ਹੈ ਬੰਦੇ, ਚਾਹੇ ਮੁਸਲਿਮ ਅਪੁਆਇੰਟ ਹੁੰਦਾ, ਕਰਦੀ ਸਰਕਾਰ ਹੈ। ਕੱਲਾ ਸਿੱਖ ਧਰਮ ਹੈ ਜਿਹੜਾ ਬਚਿਆ ਹੋਇਆ, ਕੱਲੇ ਅੱਛਾ ਸਿੱਖ ਧਰਮ ਨੂੰ ਖੁਦ ਮੁਖਤਿਆਰੀ ਹੈ, ਐਂਡ ਉਹਨੂੰ ਹਾਂ ਮਾਰਨਾ ਚਾਹੁੰਦੇ ਆ ਜਿਹੜਾ ਹੁਣ SGPC ਤੇ ਹਮਲਾ ਕੀਤਾ ਆ ਝੰਡੇ ਨੇ। ਓਕੇ ਮੈਂ ਤਾਂ ਸੋਚਦਾ ਸਾਰੇ ਰਿਲੀਜੀਅਸ ਨੂੰ ਖੁਦ ਮੁਖਤਿਆਰੀ ਦੇਣੀ ਚਾਹੀਦੀ ਹੈ, ਕੋਡੀਫਾਈਡ ਹੋ ਜਾਣਾ ਚਾਹੀਦਾ। ਸਰਕਾਰ ਦਾ ਕੰਮ ਹੀ ਕੀ ਹੈ ਮਜ਼ਹਬ ਦੇ ਵਿੱਚ? ਸਰਕਾਰ ਦਾ ਕੋਈ ਰੋਲ ਨਹੀਂ ਮਜ਼ਹਬ ਦੇ ਵਿੱਚ। ਜੀ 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 ਬਿਲਕੁਲ ਜੀ, ਦਿਲ ਸਰਕਾਰ ਨੂੰ ਦੀਆਂ ਆਪਣੀ ਕਹਿ ਰਹੀਆਂ ਉਂਗਲੀ ਨਹੀਂ ਤੁਹਾਡਾ ਲਾਣੀ ਚਾਹੀਦੀ ਬਜਟ 'ਚ। ਬਿਲਕੁਲ ਜੀ, ਦਿਲ ਦੀਆਂ ਕਹਿ ਰਹੀਆਂ ਤੋਂ ਮੈਂ ਤੁਹਾਡਾ ਧੰਨਵਾਦੀ ਹਾਂ ਟਾਂਡਾ ਜੀ। ਜਲਦੀ ਕਿਸੇ ਮੁੱਦੇ ਦੇ ਉੱਪਰ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਧੰਨਵਾਦ ਜੀ। ਸਰ, ਸਤਿ ਸ਼੍ਰੀ ਅਕਾਲ।